ਅੱਧੀ ਰਾਤ ਨੂੰ ਰੱਬ ਬਣ ਕੇ ਪਹੁੰਚੀ SSF। ਸੜਕ ਹਾਦਸਿਆਂ 'ਚ ਜ਼ਖਮੀਆਂ ਨੂੰ ਪਹੁੰਚਾਇਆ ਹਸਪਤਾਲ। ਡਿਵਾਈਡਰ ਦੇ ਨਾਲ ਟਕਰਾਈ ਸੀ ਮਾਰੂਤੀ ਕਾਰ। ਇੱਕ ਵਿਅਕਤੀ ਤੇ ਔਰਤ ਹੋਏ ਸੀ ਗੰਭੀਰ ਜ਼ਖਮੀ। ਹਨੇਰੇ ਕਾਰਨ ਡਿਵਾਈਡਰ 'ਚ ਵੱਜੀ ਕਾਰ। ਕਰੀਬ 1 ਘੰਟੇ ਤੱਕ ਨਹੀਂ ਪਹੁੰਚ ਪਾਈ ਐਂਬੂਲੈਂਸ। ਇਸ ਸਮੇਂ ਰਾਤ ਦੇ ਲਗਭਗ 1 ਵਜੇ ਦਾ ਟਾਈਮ ਹੋ ਚੁੱਕਿਆ, 1 ਵਜੇ ਦਾ ਟਾਈਮ ਹੋ ਚੁੱਕਿਆ ਤੇ ਮੈਂ ਇਸ ਵੇਲੇ ਪਟਿਆਲਾ ਸੰਗਰੂਰ ਨੈਸ਼ਨਲ ਹਾਈਵੇ ਦੇ ਉੱਪਰ ਪਿੰਡ ਸ਼ੇਰ ਮਾਜਰਾ ਦੇ ਕੋਲ ਮੌਜੂਦ ਹਾਂ। ਇੱਕ ਐਕਸੀਡੈਂਟ ਹੋਇਆ, ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾ ਦਈਏ ਕਿ ਇਹ ਜਿਹੜੀ ਕਾਰ ਹੈ ਮਰੂਤੀ ਕਾਰ ਹੈ, ਅਚਾਨਕ ਡਿਵਾਈਡਰ ਦੇ ਉੱਪਰ ਚੜ੍ਹਦੀ ਹੈ ਅਤੇ ਉਸ ਤੋਂ ਬਾਅਦ ਉਹਦੀ ਜਿਹੜੀ ਹਾਲਤ ਹੈ ਤੁਹਾਨੂੰ ਉਸਦਾ ਸਹਿਜ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿੰਨੀ ਬੁਰੀ ਹਾਲਤ ਦੇ ਨਾਲ ਐਕਸੀਡੈਂਟ ਹੋਇਆ। ਜਿਹੜੇ ਜ਼ਖਮੀ ਨੇ ਉਹਨਾਂ ਨੂੰ ਸੜਕ ਸੁਰੱਖਿਆ ਫੋਰਸ ਆਪਣੇ ਨਾਲ ਲੈ ਗਈ ਸੀ, ਪਰ ਮੌਕੇ 'ਤੇ ਜਿਹੜੇ ਮੌਜੂਦ ਨੇ ਲੋਕ ਉਹਨਾਂ ਨਾਲ ਗੱਲ ਕਰ ਲੈਂਦੇ ਜਿਨ੍ਹਾਂ ਨੇ ਖੁਦ ਕੱਢਿਆ। ਐਂਬੂਲੈਂਸ ਕਿੰਨੇ ਸਮੇਂ ਬਾਅਦ ਆਈ ਉਹ ਵੀ ਦੱਸ ਦਾਂਗੇ। ਸਰ, ਤੁਸੀਂ ਕਿੱਥੋਂ ਜਾ ਰਹੇ ਸੀ, ਕਿੱਥੇ ਆ ਕਿੱਧਰੋਂ ਰਹੇ ਸੀ, ਜਾ ਕਿੱਧਰ ਰਹੇ ਸੀ ਉਹਦੇ ਐਕਸੀਡੈਂਟ ਦੇ ਰੁਕੇ? ਸਮਾਨ ਤਾਂ ਆਇਆ। ਅੱਛਾ, ਪਟਿਆਲਾ ਖਾਨ ਸਾਹਿਬ ਕੀ ਦੇਖਿਆ, ਨਿਕਾਲਾ ਪਾਣੀ ਵਾਣੀ ਆਪਨੇ ਦਿਆ? ਹਾਂਜੀ ਹਾਂਜੀ, ਪਾਣੀ ਦਿਆ। ਕਿਹੜੀ ਸੀ ਲੋਕਾਂ ਦੀ? ਬਹੁਤ ਜ਼ਿਆਦਾ ਬੇਕਾਰ ਸੀ, ਖੂਨ ਨਹੀਂ ਕਰ ਰਿਹਾ ਤਾਂ ਨਾਕ ਸੇ। ਤੁਸੀਂ ਵੀ ਨਾਲ ਜਾ ਰਹੇ? ਹਾਂਜੀ ਹਾਂਜੀ ਵੀਰ ਜੀ। ਹਾਂਜੀ, ਕਿਵੇਂ ਹਾਲਾਤ ਕਿਵੇਂ ਸੀਗੇ? ਹਾਲਾਤ ਬਹੁਤ ਖਰਾਬ ਸੀਗੇ ਜੀ ਉੱਧਰ ਦੇ, ਬਹੁਤ ਗੰਭੀਰ ਹਾਲਾਤ ਸੀਗੇ। ਕਿਸੇ ਨੇ ਪਾਣੀ ਪੂਣੀ ਨੂੰ ਪੁੱਛਿਆ ਜੀ, ਐਂਬੂਲੈਂਸ ਅੱਧੇ ਪੌਣੇ ਘੰਟੇ ਦੇ ਵਿੱਚ ਆਈ ਹੈ ਜੀ। ਪੌਣੇ ਘੰਟੇ ਬਾਅਦ? ਹਾਂਜੀ ਹਾਂਜੀ, ਐਂਬੂਲੈਂਸ ਫੋਨ। ਹਾਂਜੀ ਹਾਂਜੀ, ਤੁਸੀਂ ਇਹ ਬਾਹਰ ਕੱਢਿਆ ਜਦੋਂ ਐਕਸੀਡੈਂਟ ਹੋ ਗਿਆ? ਅਸੀਂ ਬਾਹਰ ਕੱਢਿਆ ਸੀਗਾ ਜੀ। ਅੱਛਾ, ਪਾਣੀ ਅਸੀਂ ਦਿੱਤਾ ਜੀ ਉਹਨਾਂ ਨੂੰ, ਪਾਣੀ ਦੇਣ ਲਈ ਵੀ ਕੋਈ ਨਹੀਂ ਆਇਆ ਜੀ। ਇਹ ਬਿਲਕੁਲ ਦੇਖੋ, ਇਹ ਰਾਹਗੀਰ ਨੇ ਕਹਿੰਦੇ ਜੀ ਅਸੀਂ ਲਗਾਤਾਰ ਫੋਨ ਵਗੈਰਾ ਕੀਤੇ, ਇਹ ਜਿਹੜੇ ਨੌਜਵਾਨ ਨੇ ਇਹ ਸ਼ਾਇਦ ਬਠਿੰਡੇ ਜਾ ਰਹੇ ਸੀ ਜਦੋਂ ਸਹੀਆਂ ਬਠਿੰਡੇ ਜਾ ਰਹੇ ਸੀਗੇ, ਅਤੇ ਇਹ ਕਹਿੰਦੇ ਜੀ ਅਸੀਂ ਅੱਧਾ ਘੰਟਾ ਫੋਨ ਕਰਦੇ ਰਹੇ, ਕਿਸੇ ਨੇ ਫੋਨ ਨਹੀਂ ਚੱਕਿਆ। ਕਿੰਨੇ ਮਿੰਟ ਦੀ ਗੱਲ ਹੈ ਸਾਰੀ ਦੱਸਦੇ। ਕਿ ਨਾਮ ਕੀ ਹੈ ਤੁਹਾਡਾ ਪਹਿਲਾਂ? ਮਨਜੀਤ ਸਿੰਘ ਹੈ ਜੀ। ਮਨਜੀਤ ਕਿੱਥੇ ਜਾ ਰਹੇ ਸੀ? ਅਸੀਂ ਪਟਿਆਲੇ ਤੋਂ ਪਟਿਆਲੇ ਜਾ ਰਹੇ ਸੀ ਬਠਿੰਡੇ ਤੋਂ। ਬਠਿੰਡੇ ਕੀ ਹਾਦਸਾ ਜਦੋਂ ਹੋਇਆ, ਕੀ ਤੁਸੀਂ ਫੋਨ ਕੀਤਾ, ਕਿੰਨੀ ਕੁ ਉਹਦੀ ਹਾਲਤ ਖਰਾਬ ਸੀ? ਐਂਬੂਲੈਂਸ ਨੂੰ ਫੋਨ ਕੀਤਾ, ਉਹਨਾਂ ਨੇ 15 ਮਿੰਟ ਬਾਅਦ ਰਿਪਲਾਈ ਦਿੱਤਾ ਜੀ ਸਾਨੂੰ ਜੀ। ਜਦੋਂ ਐਂਬੂਲੈਂਸ ਆਏ ਕਹਿੰਦੇ ਵੇਟ ਕਰੋ ਇੱਦਾਂ ਹੀ ਕਰੀਏ ਸਰ। ਉਸ ਤੋਂ ਬਾਅਦ ਅਸੀਂ 112 'ਤੇ ਵੀ ਕਾਲ ਕੀਤੀ, ਉਹਨਾਂ ਨੇ ਕਹਿੰਦੇ ਦੱਸ ਰਹੇ ਹਾਂ ਸਰ ਤੁਹਾਨੂੰ ਜੀ। ਅਤੇ ਐਂਬੂਲੈਂਸ ਆਈ ਕਿੰਨੇ ਸਮੇਂ ਬਾਅਦ? ਐਂਬੂਲੈਂਸ ਆਈ ਹੈ ਪੌਣੇ ਘੰਟੇ ਬਾਅਦ। ਪੌਣੇ ਘੰਟੇ ਬਾਅਦ? ਸੋ ਸਹਿਜ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਜਿਹੜੇ ਰਾਹਗੀਰ ਨੇ ਇਨਸਾਨੀਅਤ ਦੇ ਨਾਤੇ, ਇਹ ਮੁਸਲਿਮ ਭਾਈ ਸਾਹਿਬ ਨੇ, ਸਰਦਾਰ ਜੀ ਨੇ, ਅਤੇ ਇਹ ਮੁੰਡੇ ਆਪਣੇ ਬਠਿੰਡੇ ਤੋਂ ਆਏ ਨੇ, ਇਹ ਖੁਦ ਇਸ ਤਰੀਕੇ ਨਾਲ ਇੱਥੇ ਆਏ ਕਿ ਅਸੀਂ ਮਦਦ ਕਰੀਏ। ਇਹਨਾਂ ਨੇ ਖਾਨ ਸਾਹਿਬ ਨੇ ਆਪਣਾ ਪਾਣੀ ਦਿੱਤਾ, ਇਹ ਜਿਹੜੇ ਆਪਣੇ ਨੌਜਵਾਨ ਨੇ, ਸਰਦਾਰ ਨੇਗੇ, ਇਹਨਾਂ ਨੇ ਖੁਦ ਉਹਨਾਂ ਨੂੰ ਬਜ਼ੁਰਗਾਂ ਦਾ ਮੂੰਹ ਧੋਤਾ, ਜ਼ਖਮ ਸੀਗੇ, ਕੁਰਲੀਆਂ ਕਰਾਈਆਂ ਕਿਉਂਕਿ ਉਹਦੀ ਹਾਲਤ ਬੜੀ ਖਤਰਨਾਕ ਸੀ, ਅਤੇ ਹੁਣ ਐਂਬੂਲੈਂਸ ਆਈ ਹੈ। ਇਹਨਾਂ ਦੇ ਦੱਸਣ ਅਨੁਸਾਰ ਲਗਭਗ ਪੌਣੇ ਘੰਟੇ ਬਾਅਦ ਐਂਬੂਲੈਂਸ ਆਈ ਹੈ, ਸੜਕ ਸੁਰੱਖਿਆ ਫੋਰਸ 20 ਮਿੰਟ ਬਾਅਦ ਆ ਗਈ ਸੀ, ਉਸ ਤੋਂ ਬਾਅਦ ਐਂਬੂਲੈਂਸ ਆਈ ਹੈ। ਸੋ ਸਹਿਜ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਜਦੋਂ ਇਹੋ ਜਿਹੇ ਹਾਲਾਤ ਹੁੰਦੇ ਨੇ ਤਾਂ ਜਿਹੜੀਆਂ ਸੇਵਾਵਾਂ ਨੇ ਉਹਨਾਂ ਨੂੰ ਹੋਰ ਤੇਜ਼ ਕਰਨ ਦੀ ਲੋੜ ਹੈ, ਕਿਉਂਕਿ ਆਮ ਲੋਕਾਂ ਨੇ ਆ ਕੇ ਉਹਨਾਂ ਜ਼ਖਮੀਆਂ ਨੂੰ ਸੰਭਾਲਿਆ, ਅਤੇ ਜੇਕਰ ਥੋੜ੍ਹੀ ਦੇਰ ਹੋਰ ਹੋ ਜਾਂਦੀ ਤਾਂ ਹੋ ਸਕਦਾ ਕਿ ਕੋਈ ਵੱਡਾ ਨੁਕਸਾਨ ਹੋ ਜਾਂਦਾ। ਸੋ ਇਹਨਾਂ ਨੇ ਸੰਭਾਲ ਲਿਆ, ਬਚਾ ਲਿਆ, ਪਰ ਜਿਸ ਤਰ੍ਹਾਂ ਗੱਡੀ ਦੇ ਹਾਲਾਤ ਨੇ ਅੱਗੇ ਤੋਂ ਉਹ ਦੇਖ ਕੇ ਸ਼ੀਸ਼ਾ ਟੁੱਟਿਆ, ਅਤੇ ਜਿਹੜਾ ਸਟੇਅਰਿੰਗ ਹੈ ਉਹ ਜਿਹੜੇ ਚਲਾ ਰਹੇ ਸੀ ਉਹਨਾਂ ਦੀ ਛਾਤੀ 'ਚ ਵੱਜੇ ਆ, ਉਹਨਾਂ ਦੀ ਹਾਲਤ ਗੰਭੀਰ ਹੈ। ਪਰ ਸੈਲਿਊਟ ਹੈ ਇਹਨਾਂ ਨੌਜਵਾਨਾਂ ਨੂੰ, ਅਤੇ ਜਾ ਰਹੇ ਨੌਜਵਾਨ ਸੀ ਉਹਨਾਂ ਨੂੰ, ਕਿ ਜਿਨ੍ਹਾਂ ਨੇ ਇਨਸਾਨੀਅਤ ਦੇ ਤੌਰ 'ਤੇ ਪੰਜਾਬੀਆਂ ਦੀ, ਸਾਡੇ ਪੰਜਾਬੀਆਂ ਦੀ ਜਿਹੜੀ ਖਾਸੀਅਤ ਹੈ ਕਿ ਅਸੀਂ ਹਮੇਸ਼ਾ ਦੂਜੇ ਦੇ ਦਰਦ ਨੂੰ ਆਪਦਾ ਦਰਦ ਸਮਝਦੇ ਹਾਂ। ਪਰ ਇੱਕ ਵਾਰੀ ਫਿਰ ਅਸੀਂ ਸੈਲਿਊਟ ਕਰਦੇ ਹਾਂ ਇਸ ਲੋਕਾਂ ਨੂੰ ਜਿਹੜੇ ਕਿਸੇ ਦੀ ਮਦਦ ਦੇ ਵਾਸਤੇ ਫੌਰਨ ਰੁਕ ਜਾਂਦੇ ਨੇ।